ਪਾਕਿਸਤਾਨ ਵਿੱਚ ਸ਼ਾਇਦ ਹੀ ਕੋਈ ਅਜਿਹਾ ਬੰਦਾ ਹੋਵੇ ਜਿਸਨੇ ਬਚਪਨ ਦੀਆਂ ਯਾਦਾਂ ਵਿੱਚ ਸੋਰਾਬ ਸਾਈਕਲ ਨਾ ਖਾਕਾ ਨਾ ਹੋਵੇ। ਸਾਈਕਲ ਜਿਹੜਾ 90s ਏਜ ਹਰ ਘਰ ਹੋਣਾ ਆ ਅਤੇ ਬੜੇ ਉਸ ਠਾਠ ਪਾਠ ਨਾਲ ਚਲਾਇਆ ਪੈਣਾ, ਇੱਕ ਆਪਣੀ ਸ਼ਾਨ ਸਮਝਿਆ ਪੈਣਾ ਹੋਣਾ ਆ। ਸਾਈਕਲਿੰਗ ਸਜਾ ਕੇ ਉਸਦਾ ਸਪੈਸ਼ਲ ਪੰਪ ਅਤੇ ਟਾਇਰਾਂ 'ਚ ਘੁੰਗਰੀਆਂ ਅਤੇ ਨਾਲ ਅਰੁਣ ਵੀ ਟਲੀ ਬਣ ਕੇ ਅਤੇ ਘਰੋਂ ਸ਼ਾਨ ਨਾਲ ਹਰ ਆਦਮੀ ਨਿਕਲਣਾ ਹੁੰਦਾ ਆ। ਅਤੇ ਲੋਕ ਇਸ ਉੱਤੇ ਸਾਰੇ ਕੰਮ ਤਕਰੀਬਨ ਕਰੀਬੀ ਸ਼ਹਿਰਾਂ ਨੇ ਕੰਮ ਕਰਨੇ ਉਹਨੇ, ਦੁੱਧ ਦੇਣੇ ਆ ਵਹਿਣੇ ਉਹਨੇ। ਇੱਥੇ ਅਸਾਂ ਕੋਲ ਪਾਰਟੀ ਬੀ ਫੈਕਟਰੀ ਕਲੋਨੀ ਵਿੱਚ 3-4 ਦੁੱਧ ਹੀ ਮਿਲ ਕੇ ਅਤੇ ਸਾਈਕਲਾਂ ਉੱਤੇ ਚੁੱਲੀਆਂ ਨੇ। ਛੋਟੇ ਮੋਟੇ ਕੰਮ ਆਉਣੇ ਹੋ ਵਹਿਣ ਹੋ, ਸਾਈਕਲਾਂ ਦਾ ਕੋਈ ਮਿਲ ਜੁਲੇ ਤਾਂ ਖਲ ਕੇ ਸਾਨੂੰ ਸਲਾਮ ਦੁਆ ਵੀ ਕਰਨੇ ਹੋਣੇ। ਫਿਰ ਜਾਣਾ ਦੌਰ ਜਦੀਦ ਹੋਇਆ, ਫਿਰ ਮੋਟਰਸਾਈਕਲ ਆ ਗਏ ਨੇ, ਸਪੀਡ ਨਾਲ ਕੋਲੋਂ ਹੱਥ 'ਚ ਆ ਕੇ ਲੰਘ ਜੁਲਦੇ ਨੇ। ਇਸ ਨੂੰ ਮਤਲਬ ਹੋਣਾ ਕਿ ਸਲਾਮ ਹੋ ਗਿਆ। ਅਸਲਾਮ ਵਾਲੇਕੁਮ ਦੋਸਤੋ, ਮੈਂ ਤੁਸਾਂ ਭਰਾ ਸੁਣਾ ਸੰਗੀ ਫਾਖਰ ਅਲੀ ਸ਼ਾਹ, ਤੁਸੀਂ ਦੇਖਦੇ ਹੋ ਪਏ ਮੇਰਾ ਯੂਟਿਊਬ ਚੈਨਲ। ਉਮੀਦ ਕਰਨਾ ਸਾਰੇ ਭੈਣਾਂ ਭਰਾ ਜਿੱਥੇ ਜਿੱਥੇ ਉਸੋ ਠੀਕ ਠਾਕ ਉਸੋ ਅਤੇ ਖੈਰ ਅਫੀਅਤ ਨਾਲ ਉਸੋ। ਵੈਲਕਮ ਕਰਨਾ ਜੀ, ਜੀ ਆਇਆਂ ਨੂੰ ਖੁਸ਼ ਆਮਦੀਦ ਆਖਦੇ ਹਾਂ ਤੁਸਾਂ ਅੱਜ ਨੇ ਇੱਕ ਹੋਰ ਵਿਲਾਗ ਵਿੱਚ। ਨਾਜ਼ਰੀਨ ਇਕਰਾਮ, ਅੱਜ ਮੈਂ ਮੌਜੂਦ ਹਾਂ ਜੀ ਆਪਣੇ ਪਤਣੇ ਵਿੱਚ। ਇਹ ਤੁਸੀਂ ਦੇਖ ਕੇ ਨੋ, ਇਹ ਸੋਹਣਾ ਪਾਣੀ ਵਗਣਾ ਪਿਆ ਅਤੇ ਇਹ ਆਸ਼ਫੇਰੀ ਚੋਂ ਪਾਸੇ ਬੂਟੇ ਅਤੇ ਪਹਾੜ ਉਹ ਢੇਰੀਆਂ ਸਨੀਆਂ ਅਤੇ ਅਸੀਂ ਆਏ ਹਾਂ ਜੀ ਫਿਲਹਾਲ ਗੱਡੀ ਧੋਣੇ ਵਾਸਤੇ। ਅਤੇ ਅੱਜ ਦਾ ਵਿਲਾਗ ਇਸ ਬਾਰੇ ਵਿੱਚ ਕਿ ਅਸਾਂ ਨਾ ਇੱਕ ਖਾਨਦਾਨੀ ਸਾਈਕਲ ਹੈ ਜਿਸ ਕਾਫੀ ਅਰਸਾ ਉਸ 'ਤੇ ਅਸੀਂ ਸਫ਼ਰ ਕਰਨੇ ਹੁੰਦੇ ਹਾਂ, ਬਹੁਤ ਸਫ਼ਰ ਕੀਤਾ ਔਰ ਉਸ ਸਾਈਕਲ ਅਸਾਂ ਨਾ ਬਹੁਤ ਸਾਥ ਦਿੱਤਾ। ਅਤੇ ਉਸ ਸਾਈਕਲ ਖਲਤਾ ਖਲਤਾ ਕਾਫੀ ਅਰਸਾ ਹੋ ਗਿਆ ਖਲਤਾ, ਅਤੇ ਖਲ ਖਲ ਕੇ ਉਸ ਜੰਗ ਸ਼ੰਗ ਪਿਆ ਲੱਗਣਾ, ਖਰਾਬ ਪਿਆ ਹੋਣਾ। ਅਤੇ ਉਹ ਇੱਕ ਬੜਾ ਅਸਾਂ ਨੇ ਇੱਕ ਅਜ਼ੀਜ਼ ਨੇ ਉਹਨਾਂ ਰਿਕੁਐਸਟ ਕੀਤੀ ਕਿ ਜੀ ਇਹ ਸਾਈਕਲ ਤੁਸੀਂ ਅਸਾਂ ਚਾਹ ਦਿਓ। ਅਤੇ ਉਹ ਸਾਈਕਲ ਅਸੀਂ ਫਾਈਨਲੀ ਦਿਉਣ ਲੱਗੇ ਹਾਂ, ਵੇਚਣ ਲੱਗੇ ਹਾਂ। ਅਤੇ ਉਹ ਬੰਦਾ ਉਹਨੇ ਹਰੀਪੁਰ, ਅਤੇ ਉਸ ਆਖਿਆ ਅਸਾਂ ਯਾਰ ਕਿ ਤੁਸੀਂ ਸਾਈਕਲ ਹਰੀਪੁਰ ਕੇ ਨਾਲੋਂ ਕੱਲ੍ਹ ਇਨਸ਼ਾਅੱਲਾ ਸੁਬਹਾ ਸਵੇਰੇ ਮੈਂ ਬੱਚਿਆਂ ਸਕੂਲ ਛੋੜਨੇ ਹੈ ਜੁਲਸਾਂ 'ਤੇ, ਉਹ ਸਾਈਕਲ ਵੀ ਖੜਸਾ ਨਾਲ, ਅਤੇ ਤੁਸਾਂ ਪੂਰੀ ਕਹਾਣੀ ਦੱਸਾਂ। ਚਲੋ ਵੀਡੀਓ ਸ਼ੁਰੂ ਕਰਨੇ ਹਾਂ। ਜਿਸ ਤਰ੍ਹਾਂ ਨਾਜ਼ਰੀਨ ਤੁਸਾਂ ਪਤਾ ਹੈ ਕਿ ਕਾਫੀ ਅਰਸਾ ਹੋ ਗਿਆ ਖਲਤਾ ਟਿਕਰ ਹੈ, ਅਤੇ ਖਲ ਖਲ ਕੇ ਇਸਨੇ ਪੁਰਜ਼ੇ ਸ਼ੁਰਜ਼ੇ ਖਰਾਬ ਹੋ ਗਏ ਨੇ, ਅਤੇ ਇਸ ਵਾਸਤੇ ਹੁਣ ਧੋਣ ਲੱਗੇ ਹਾਂ, ਬਾਹਰ ਕੱਢਿਆ ਅਤੇ ਕਾਫੀ ਗੰਦਾ ਹੋਇਆ, ਬਹੁਤ ਜ਼ਿਆਦਾ ਸਾਫ਼ ਸਫਾਈ ਕਰਨੇ ਹਾਂ ਅਸਾਂ, ਅਤੇ ਇਸ ਧੋਨੇ ਧਾਨੇ ਹਾਂ। ਕੱਲ੍ਹ ਦਰਅਸਲ ਵਿੱਚੋਂ ਬੰਦੇ ਆਏ, ਲੇਕਿਨ ਮੈਂ ਨਾ ਸਾਈਕਲ ਦਿੱਤਾ, ਇਸ ਦੀ ਇੱਕ ਟਾਇਰੇ 'ਚੋਂ ਹਵਾ ਨਿਕਲੀ ਔਰ ਪੰਚਰ ਨੇ, ਇਸ ਦੀ ਵਜ੍ਹਾ ਤੋਂ ਇਤਨਾ ਦੂਰ ਹਰੀਪੁਰ ਤੱਕ ਖੜ੍ਹਨਾ ਜ਼ਰਾ ਜਿਹਾ ਮੁਸ਼ਕਲ ਆ। ਅਤੇ ਵਿੱਚੋਂ 2-3 ਦਿਨ ਸ਼ਾਦੀ ਅਤੇ ਡਿਲੇ ਹੋ ਗਿਆ ਕੰਮ, ਅਤੇ ਅੱਜ ਸਾ ਮੈਂ ਗੱਡੀ ਵਿੱਚ ਰੱਖ ਕੇ ਤਾਂ ਦਿੱਸਾ ਮੈਂ ਅੱਜ ਖੜ੍ਹਨਾ। ਅਤੇ ਦੁਆ ਕਰੋ ਇਹ ਪੂਰਾ ਚੱਲਾ ਜੁਲੇ ਅੱਲਾ ਕਰੇ, ਕਿਉਂਕਿ ਥੋੜ੍ਹਾ ਜਿਹਾ ਰਿਸਕੀ ਵੀ, ਲੇਕਿਨ ਮਜਬੂਰੀ ਖੜ੍ਹਨਾ ਇਸੇ ਤਰ੍ਹਾਂ ਹੀ।